ਅੱਜ ਤੁਹਾਡੇ ਅਜਿਹੇ ਹੀ ਟੈਲੈਂਟਡ ਕੁੜੀ ਦੇ ਨਾਲ ਟੈਲੈਂਟਡ ਬੱਚੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਸਨੇ ਧਮਾਲਾਂ ਪਾ ਦਿੱਤੀਆਂ ਔਰ ਸ਼ਾਇਦ ਹੀ ਕੋਈ ਬਾਲੀਵੁੱਡ ਇੰਡਸਟਰੀ ਦਾ ਸਟਾਰ ਹੋਏ ਕੋਈ ਸੁਪਰ ਸਟਾਰ ਹੋਏ ਜਿਸ ਦੇ ਨਾਲ ਇਸ ਕੁੜੀ ਨੇ ਕੰਮ ਨਹੀਂ ਕੀਤਾ ਏਜ ਕਿਆ ਹੈ ਆਪਕੀ 7 ਇਅਰਸ 7 ਇਅਰਸ ਕੌਨ ਸੀ ਕਲਾਸ ਮੇਂ ਪੜ੍ਹਤੇ ਹੋ ਫਸਟ ਬੀ जो कहो वो कर लेंगे चाहे इनू अगर असी रात नू 10 बजे भी कहें ना कि बेटा तेरा शूट है तू तो उधर जाना है ये कदे भी मना नहीं करेगी कहेगी मम्मा ठीक है हार्ड वर्किंग है मतलब दिलो इच्छा है हुंदी है कम जी बहुत ज्यादा ओके सो कब से डांस कर रहे हो आप कितना टाइम हो गया आपको डांसिंग करते 2-3 साल 3 साल हो गए कौन सिखाता है आपको मैक्स सर टैलेंट लगता कि ये बच्ची बहुत ही अगे जाएगी खान के साथ भी आ गई हूँ दलजीत दुसान के साथ भी आ गई हूँ रंजीत बाबा के साथ भी आ गई हूँ अच्छा कितने सर्टिफिकेट्स निकले आपने कितनी ट्रॉफीज है आपके पास 1, 2, 3, 4, 10 बहुत सारी काउंट नहीं करी कभी डांसिंग दे विच ते असी इनू बॉम्बे लेके गए सर डांस दीवाने विच ते उदो बाद मतलब जड़े इत्थे लुधियाने हो जे लुधियाने तो बाहर हो उत्थे जांदी है अच्छा हर एक कंपटीशन दे विच तुसी नु पार्टिसिपेट जरूर करवांदे हर एक ਤੇ ਕਿਵੇਂ ਦਾ ਲੱਗੇ ਐਕਸਪੀਰੀਅੰਸ ਸਾਰੇ ਸਾਰੇ ਪਾਸੇ ਕੈਮਰੇ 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 ਬਹੁਤ ਅੱਛਾ ਲੱਗਿਆ ਸੀ ਕੀ ਪਾ ਕੇ ਗਈ ਸੀ ਫਿਰ ਗੁਨੂਰ ਉੱਥੇ ਸੂਟ ਸੂਟ ਪਾ ਕੇ ਗਈ ਸੀ ਅੱਛਾ ਸਿਲੈਕਸ਼ਨ ਕਿਵੇਂ ਹੋਈ ਸੀ ਤੁਹਾਡੀ ਤੁਹਾਨੂੰ ਕੌਣ ਲੈ ਕੇ ਗਿਆ ਸੀ ਨਾਲ ਮੰਮਾ ਪਾਪਾ ਮੰਮਾ ਪਾਪਾ ਲੈ ਕੇ ਗਏ ਸੀ ਸਾਰੇ ਸ਼ੂਟਸ ਵਿੱਚ ਜਾਂਦੇ ਆ ਤੁਹਾਡੇ ਨਾਲ अच्छा डांस करना तुम्हें कितना पसंद है बहुत ज्यादा कितना ज्यादा बहुत ज्यादा और कितने जाना है नवा केड़ा सॉन्ग आ रहा है थोड़ी वेब सीरीज उसमें क्या रोल कर रहे हो आप बेटी का रोल कर रहे हो उसमें एक्टिंग कर रहे हो उसमें कि डांस भी कर रहे हो एक्टिंग पसंद है या डांस पसंद है दोनों मल्टी टैलेंटेड है सब कुछ कर लेंदी है हारमोनियम तक प्ले कर लेंदी है अच्छा मतलब हर एक चीज कर लेंदी है और बहुत छोटी एज से हां जी जो थोड़ी बेटी ने थोनू कितने घुमाता बहुत जगह जड़ी आज तक सोचे भी नहीं सी अच्छा बॉम्बे भी ले गई है ना थोनू बेटी खाते जाए चलो उम्मीद है खाते रही मैम सानू मतलब मेरे नाम ते जे इना दे नाम ते सानू कोई भी नहीं जानदा ਇਹਦੇ ਨਾਮ ਤੋਂ ਸਾਨੂੰ ਸਾਰੇ ਇੱਥੇ ਜਾਣਨ ਤੱਕ ਗੁੱਡ ਨੂਰ ਦੇ ਪੇਰੈਂਟਸ ਆ ਹਾਂਜੀ ਇਹ ਗੁੱਡ ਨੂਰ ਦੇ ਪੇਰੈਂਟਸ ਆ ਟੈਲੀਵਿਜ਼ਨ ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਜਸਨੂਰ ਤਵਨ ਤੁਸੀਂ ਵੇਖਿਆ ਹੋਵੇਗਾ ਕਿ ਅੱਜ ਕੱਲ ਦੇ ਬੱਚਿਆਂ ਦੀ ਸਭ ਤੋਂ ਖਾਸ ਗੱਲ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹ ਡਿਸਾਈਡ ਕਰ ਚੁੱਕੇ ਕਿ ਉਹਨਾਂ ਦਾ ਫਿਊਚਰ ਕੀ ਹੋਣ ਵਾਲਾ ਹੈ ਰਿਐਲਿਟੀ ਸ਼ੋਜ਼ ਆਪਾਂ ਦੇਖਦੇ ਹਾਂ ਔਰ ਬੱਚਿਆਂ ਦੇ ਕਰਤੱਵ ਦੇਖਦੇ ਹਾਂ ਡਾਂਸ ਪਰਫਾਰਮੈਂਸ सिंगिंग परफॉर्मेंस देखते हैं तो यह लगता है कि बच्चों ने व्डे व्डिया फेल कर दिता है तो अज थोड़े अजिहे ही टैलेंटेड कुड़ी के नाल टैलेंटेड बच्चे के नाल थोड़ी मुलाकात करवाउण जा रहे हैं जिसने धमाला पा दी और शायद ही कोई बॉलीवुड इंडस्ट्री का स्टार होए कोई सुपर स्टार होए जिस दे नाल इस कुड़ी ने काम नहीं किया बहुत ही छोटी उम्र तो आओ बिना देरी दे स्वागत करते और गलबात कराते हैं लुधियाना की रहने वाली गुरनूर के नाल सो गुरनूर की हाल चले थोड़े ठीक हो एज क्या है आपकी 7 इयर्स कौन सी क्लास में पढ़ते हो फर्स्ट बी ओके सो कब से डांस कर रहे हो आप कितना टाइम हो गया आपको डांसिंग करते 2-3 साल हो गए कौन सिखाता है आपको मैक्स सर सिखाते हैं कितने बजे जाते हो उनके पास सीखने 5 बजे जाते हो कौन सी डांस फॉर्म उन्होंने आपको सिखाई है क्या क्या सिखाए उन्होंने आपको अप्सरा स्टंट्स अप्सरा स्टंट्स अच्छा कहाँ कहाँ पे पार्टिसिपेट कर चुके हैं आप मैं अफसाना खान के साथ भी आ गई हूँ दलजीत दुसान के साथ भी आ गई हूँ और रंजीत बाबा के साथ भी आ गई हूँ कैसा काम किया था उनके साथ कौन कौन से सॉन्ग में काम किया था पानी डी के गल कर दिया था उनको मनिंदर भट्टर का और दलजीत निंजे का दुआ करो
ਦਿਲਜੀਤ ਦੋਸਾਂਝ ਦੇ ਨਾਲ ਕਿਹੜੇ ਸੌਂਗ 'ਚ ਕੰਮ ਕੀਤਾ? ਉਸ ਮੈਂ ਇਸ ਨੇ ਪ੍ਰੋਮੋ ਸ਼ੂਟ ਕੀਤਾ ਹੋਇਆ। ਪ੍ਰੋਮੋ ਸ਼ੂਟ ਕੀਤਾ ਸੀਗਾ ਵਰਲਡ ਟੂਰ ਦਾ। ਓਕੇ, ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ ਦਿਲਜੀਤ ਦੋਸਾਂਝ ਨਾਲ? ਅੱਛਾ ਅੱਛਾ ਸੀ। ਅਫਸਾਨਾ ਖਾਨ ਦੇ ਨਾਲ ਕਿੱਥੇ ਕੰਮ ਕੀਤਾ ਸੀ? ਉਸਕਾ ਸੌਂਗ ਹੈ ਅਭੀ ਵੋ ਆਇਆ ਨਹੀਂ, ਹੋਇਆ ਰਿਲੀਜ਼ ਨਹੀਂ ਹੋਇਆ। ਅੱਛਾ, ਹਲੇ ਸੌਂਗ ਆਣਾ ਹੈ, ਸੋ ਸਰਪ੍ਰਾਈਜ਼ ਰੱਖਿਆ ਹੋਇਆ ਹੈ। ਅੱਛਾ, ਹੋਰ ਨਿੰਜਾ ਨਾਲ ਕਿਹੜੇ ਸੌਂਗ 'ਚ ਕੀਤਾ ਸੀ? ਦੁਆ ਕਰੋ। ਕਿੱਥੇ ਹੋਇਆ ਸੀ ਸ਼ੂਟ? ਚੰਡੀਗੜ੍ਹ। ਫਿਰ ਕਿਵੇਂ ਦਾ ਲੱਗੇ ਐਕਸਪੀਰੀਅੰਸ? ਸਾਰੇ ਪਾਸੇ ਕੈਮਰੇ ਕੈਮਰੇ ਕੈਮਰੇ। ਬਹੁਤ ਅੱਛਾ ਲੱਗਿਆ ਸੀ। ਕੀ ਪਾ ਕੇ ਗਈ ਸੀ ਫਿਰ ਗੁਨੂਰ ਉੱਥੇ? ਸੂਟ। ਸੂਟ ਪਾ ਕੇ ਗਈ ਸੀ। ਅੱਛਾ, ਸਿਲੈਕਸ਼ਨ ਕਿਵੇਂ ਹੋਈ ਸੀ ਤੁਹਾਡੀ? ਤੁਹਾਨੂੰ ਕੌਣ ਲੈ ਕੇ ਗਿਆ ਸੀ ਨਾਲ? ਮੰਮਾ ਪਾਪਾ ਲੈ ਕੇ ਗਈ ਸੀ। ਸਾਰੇ ਸ਼ੂਟਸ ਵਿੱਚ ਜਾਂਦੇ ਆ ਤੁਹਾਡੇ ਨਾਲ? ਅੱਛਾ, ਡਾਂਸ ਕਰਨਾ ਤੁਹਾਨੂੰ ਕਿੰਨਾ ਪਸੰਦ ਹੈ? ਬਹੁਤ ਜ਼ਿਆਦਾ। ਬਹੁਤ ਜ਼ਿਆਦਾ, ਕਿੰਨਾ ਜ਼ਿਆਦਾ? ਬਹੁਤ ਜ਼ਿਆਦਾ। ਅੱਛਾ, ਫਿਰ ਜਬ ਆਪ ਫਰੈਂਡਸ ਦੇਖਤੇ ਆਪਕੋ ਕਿ ਆਪ ਟੀ ਵੀ ਪੇ ਆ ਰਹੇ ਹੋ, ਤੋ ਫਰੈਂਡਸ ਕਿਆ ਬੋਲਤੇ ਹੈ? ਕਿ ਅੱਛਾ ਕਰ ਰਹੇ ਹੋ। ਵਾਓ ਬੋਲਤੇ ਹੈ ਫਰੈਂਡਸ? ਵਾਓ ਗੁਨੂਰ, ਤੂੰ ਟੀ ਵੀ ਪੇ ਆ ਰਹੀ ਹੈ, ਬੋਲਤੇ ਹੈ ਉਸੇ ਫਰੈਂਡਸ? ਕੌਣ ਕੌਣ ਸੇ ਸ਼ੋਜ਼ ਮੇਂ ਪਾਰਟੀਸਿਪੇਟ ਕੀਆ, ਕਿਤਨੇ ਪ੍ਰਾਈਜ਼ ਜੀਤ ਲਏ ਆਪਨੇ? ਬਹੁਤ ਸਾਰੇ। ਕਿਤਨੇ ਸਾਰੇ? ਬਹੁਤ ਸਾਰੇ। ਮਿਸ ਪੰਜਾਬ ਵੀ ਰਹਿ ਸਕੀ ਹੋ। ਮਿਸ ਪੰਜਾਬ ਵੀ ਰਹਿ ਚੁੱਕੀ ਹੋ? ਆਪ ਇਤਨਾ ਡਰ ਕਿਉਂ ਰਹੇ ਹੋ, ਉੱਚੀ ਬੋਲੋ। ਮਿਸ ਪੰਜਾਬ ਵੀ ਰਹਿ ਚੁੱਕੀ ਹੋ। ਮਿਸ ਪੰਜਾਬ ਕਬ ਹੁਆ ਥਾ? ਮਿਸ ਪੰਜਾਬ 20 ਸੇ ਪਹਿਲੇ। ਅੱਛਾ, ਫੇਵਰੇਟ ਸੌਂਗ ਕੌਨ ਸਾ ਆਪਕਾ? ਮੈਨੂੰ ਮਿੱਠਾ ਬਹੁਤ ਪਸੰਦ ਹੈ। ਮੈਨੂੰ ਮਿੱਠਾ ਬਹੁਤ ਪਸੰਦ ਹੈ, ਉਸ ਪਰ ਡਾਂਸ ਕਰਤੇ ਹੋਤੇ ਹੋ? ਅੱਛਾ, ਠੀਕ ਹੈ। ਔਰ ਕੈਸਾ ਕੈਸਾ ਐਕਸਪੀਰੀਅੰਸ ਰਿਹਾ ਆਪਕੋ ਜਬ ਜਹਾਂ ਪੇ ਲੋਕ ਮਿਲਤੇ ਹੈ? ਅਫਸਾਨਾ ਖਾਨ ਨੇ ਆਪਕੋ ਕਿਆ ਕਹਾ ਥਾ ਜਬ ਵੋ ਮਿਲੀ ਥੀ? ਕੁਛ ਕਹਾ ਥਾ ਉਸਨੇ? ਆਪ ਪ੍ਰੀਟੀ ਹੋ। ਉਹਨੇ ਕਹਾ ਥਾ ਪ੍ਰੀਟੀ ਹੋ? ਦਿਲਜੀਤ ਦੋਸਾਂਝ ਨੇ ਕਿਆ ਕਹਾ ਥਾ? ਉਸਮੇ ਕਿਆ ਲੜਕਾ ਜਬ ਬਨੀ ਥੀ ਕਿਆ ਬੋਲਾ ਉਸਨੇ ਮੇਰੇ ਕੋ? ਅੱਛਾ, ਬੋਏ ਬਨੇ ਥੇ ਆਪ ਦਿਲਜੀਤ ਦੋਸਾਂਝ ਕੇ ਸਾਥ? ਗੰਟੇ ਖੇਲਨੇ ਆਤੇ ਹੈ। ਕਿਆ ਕਹਾ ਥਾ ਉਹਨੇ? ਗੰਟੇ ਖੇਲਨੇ ਆਤੇ। ਬੰਟੇ ਬੰਟੇ ਵੋ ਇਸਕਾ ਨਾ ਸ਼ੂਟ ਥਾ, ਤੋ ਉਸਮੇ ਉਸਨੇ ਬੋਲਤਾ ਥਾ ਇਸਕੋ ਕਿ ਤੈਨੂੰ ਬੰਟੇ ਖੇਲੇ ਆਂਦੇ ਹਨ ਕਿ ਉਸਕੋ ਇਹ ਨਹੀਂ ਪਤਾ ਹੈ ਲੜਕੀ ਹੈ ਇਹ। ਅੱਛਾ, ਉਹਨਾਂ ਨੂੰ ਲੱਗਿਆ ਕਿ ਮੁੰਡਾ ਹੀ ਹੈ, ਬਿਕੋਜ਼ ਐਜ਼ ਅ ਬੋਏ ਸ਼ੀ ਵਾਸ ਡ੍ਰੈਸਡ, ਹੈ ਨਾ? ਅੱਛਾ, ਤੋ ਹੁਣ ਕੀ ਕੀ ਪਲਾਨਸ ਹੈ ਤੁਹਾਡੇ, ਕਿੱਥੇ ਕਿੱਥੇ ਜਾਣਾ ਚਾਹੁੰਦੇ ਹੋ? ਵਾਟ ਇਜ਼ ਯੋਰ ਗੋਲ, ਡ੍ਰੀਮ ਕੀ ਹੈ? ਬੰਬੇ। ਬੰਬੇ ਜਾਣਾ ਹੈ? ਅੱਛਾ, ਕਿਹੜੇ ਕਿਹੜੇ ਡਾਂਸਰਸ ਨੂੰ ਫੋਲੋ ਕਰਦੇ ਹੋ? ਫੇਵਰੇਟ ਡਾਂਸਰ ਕੌਣ ਹੈ ਤੁਹਾਡਾ? ਮੋਹਿਤ ਸਰ। ਮੋਹਿਤ ਸਰ, ਅੱਛਾ, ਉਹਨਾਂ ਦਾ ਕਿਹੜਾ ਡਾਂਸਿੰਗ ਸਟਾਈਲ ਸਭ ਤੋਂ ਪਸੰਦ ਹੈ ਤੁਹਾਨੂੰ? ਤੁਹਾਨੂੰ ਕਿਹੜਾ ਡਾਂਸ ਫਾਰਮ ਪਸੰਦ ਹੈ? ਸਾਰੇ। ਸਾਰੇ ਡਾਂਸ ਫਾਰਮ? ਤੁਸੀਂ ਕਿਹੜੇ ਕਿਹੜੇ ਡਾਂਸ ਫਾਰਮ ਕਰਦੇ ਹੋ? ਕੰਟੈਂਪਰੇਰੀ, ਕਥਕ, ਫ੍ਰੀ ਸਟਾਈਲ? ਫ੍ਰੀ ਸਟਾਈਲ। ਫ੍ਰੀ ਸਟਾਈਲ ਕਰਦੇ ਹੋ? ਕਿਹੜੇ ਕਿਹੜੇ ਸੌਂਗਸ 'ਤੇ ਡਾਂਸ ਸਿੱਖਿਆ? ਗਲਤੀ ਸੇ ਮਿਸਟੇਕ, ਆਸਮਾਨ ਮੇਂ ਜੈਸੇ ਬਾਦਲ ਹੋਏ ਹੈ, ਅਪਸਰਾ। ਫਿਰ ਮੈਨੇਜ ਹੋ ਜਾਂਦਾ ਪੜ੍ਹਾਈ ਨਾਲ, ਸਟੱਡੀਜ਼ ਦੇ ਨਾਲ ਨਾਲ ਮੈਨੇਜ ਹੋ ਜਾਂਦਾ? ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ ਡਾਂਸ ਦੀ? ਦੋ ਘੰਟੇ। ਟੂ ਆਵਰਸ? ਮੰਮਾ ਪਾਪਾ ਕੀ ਕਹਿੰਦੇ ਹੈ ਕਿ ਗੁਰਨੂਰ ਨੂੰ ਬਹੁਤ ਵੱਡਾ ਡਾਂਸਰ ਬਣਾ ਦੇਣਾ? ਐਕਟਿੰਗ ਵੀ ਪਸੰਦ ਹੈ ਕਿ ਨਹੀਂ? ਕਿਤੇ ਕਿਹਨੂੰ ਕਾਪੀ ਕਰਦੇ ਹੋ ਐਕਟਿੰਗ 'ਚ? ਪਾਪਾ। ਪਾਪਾ ਨੂੰ ਕਾਪੀ ਕਰਦੇ ਹੋ? ਅੱਛਾ, ਪਾਪਾ ਕੀ ਕਹਿੰਦੇ? ਫਿਰ ਪਾਪਾ ਦੀ ਐਕਟਿੰਗ ਕਰਕੇ ਦਿਖਾਓ। ਪਾਪਾ ਕਹਤੇ ਹੈ ਕਿ ਅੱਛੇ ਸੇ ਕਰਨਾ। ਪਾਪਾ ਕਹਤੇ ਅੱਛੇ ਸੇ ਕਰਨਾ? ਅੱਛਾ, ਔਰ ਕਿਆ ਕਿਆ ਕਹਤੇ ਹੈ ਪਾਪਾ? ਪਾਪਾ ਕਹਤੇ ਹੈ ਕਿ ਅੱਛੇ ਸੇ ਕਰਨਾ ਔਰ ਡਰਨਾ ਨਹੀਂ। ਡਰਨਾ ਨਹੀਂ? ਫਿਰ ਪੂਰੇ ਕੌਨਫੀਡੈਂਸ ਕੇ ਸਾਥ ਜਾਤੇ ਹੋ ਆਪ। ਅੱਛਾ, ਕਹਾਂ ਕਹਾਂ ਪੇ ਘੁੰਮ ਲਿਆ ਆਪਨੇ ਸ਼ੂਟ ਕਰਤੇ ਕਰਤੇ? ਕਹਾਂ ਕਹਾਂ ਘੁੰਮੇ ਹੋ? ਚੰਡੀਗੜ੍ਹ, ਕਸੌਲੀ, ਬੰਬੇ, ਨਾੜਾਗੜ੍ਹ। ਹੋਰ ਕਿੱਥੇ ਕਿੱਥੇ ਜਾਣਾ? ਹੁਣ ਨਵਾਂ ਕਿਹੜਾ ਸੌਂਗ ਆ ਰਿਹਾ ਤੁਹਾਡਾ? ਬੋਲੋ ਮੇਰੀ ਵੈਬ ਸੀਰੀਜ਼ ਆ ਰਹੀ ਹੈ। ਵੈਬ ਸੀਰੀਜ਼ ਕੌਣ ਸੀ? ਮਿਸਟਰ। ਉਸਮੇ ਕੀ ਰੋਲ ਕਰ ਰਹੇ ਹੋ ਆਪ? ਪ੍ਰੀਤੀ ਕਾ ਬੇਟੀ ਕਾ। ਬੇਟੀ ਕਾ ਰੋਲ ਕਰ ਰਹੇ ਹੋ? ਉਸਮੇ ਐਕਟਿੰਗ ਕਰ ਰਹੇ ਹੋ? ਉਸਮੇ ਕਿ ਡਾਂਸ ਵੀ ਕਰ ਰਹੇ ਹੋ? ਐਕਟਿੰਗ। ਐਕਟਿੰਗ ਪਸੰਦ ਹੈ ਜਾਂ ਡਾਂਸ ਪਸੰਦ ਹੈ? ਦੋਨੋਂ। ਦੋਨੋਂ? ਸਭਸੇ ਜ਼ਿਆਦਾ ਕਿਆ ਪਸੰਦ ਹੈ? ਡਾਂਸ। ਸਭਸੇ ਜ਼ਿਆਦਾ ਡਾਂਸ ਪਸੰਦ ਹੈ? ਅੱਛਾ, ਕਿਤਨੇ ਸਰਟੀਫਿਕੇਟਸ ਜਿੱਤ ਲਏ ਆਪਨੇ? ਕਿਤਨੀ ਟਰੋਫੀਜ਼ ਹੈ ਆਪਕੇ ਪਾਸ? 1, 2, 3, 4, 10? ਬਹੁਤ ਸਾਰੀ। ਬਹੁਤ ਸਾਰੀ, ਕਾਊਂਟ ਨਹੀਂ ਕਰੀ ਕਭੀ? ਔਲਰਾਈਟ, ਸੋ ਗੁਰਨੂਰ ਦੇ ਮੰਮਾ ਵੀ ਇਸ ਵਕਤ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਡੇਲੀ ਪੋਸਟ ਪੰਜਾਬੀ। ਸਤਿ ਸ਼੍ਰੀ ਅਕਾਲ ਮੈਮ। ਕਦੋਂ ਤੁਸੀਂ ਘਰ ਆਏ ਆਪਣੀ ਬੇਟੀ ਨੂੰ? ਮੈਮ, ਜਦੋਂ ਇਹ 3 ਸਾਲ ਦੀ ਸੀ ਤਦੋਂ ਹੀ। ਅੱਛਾ, ਅਤੇ ਕਿਵੇਂ ਤੁਹਾਨੂੰ ਰਿਲਾਈਜ਼ ਹੋਇਆ ਕਿ ਤੁਹਾਡੀ ਬੇਟੀ ਡਾਂਸ ਕਰਦੀ ਸੀ, ਜਾਂ ਕਿਵੇਂ, ਜਾਂ ਕਿਸੇ ਨੂੰ ਇਨੈਕਟ ਕਰਦੀ ਸੀ ਕਿ ਤੁਹਾਨੂੰ ਪਤਾ ਲੱਗਿਆ ਕਿ ਨਹੀਂ ਇਹਦਾ ਡਾਂਸਿੰਗ ਵੱਲ ਨੂੰ ਸ਼ੌਂਕ ਹੈ ਔਰ ਮੈਂ ਉੱਥੇ ਲੈ ਕੇ ਜਾਵਾਂ?
एक्चुअली जदों ये छोटी होंदी सी तदों ही मैनू इदां लगदा सी, मतलब हर एक मैनू कहंदे सी कहिंदे तू अपनी गुड़िया नू किसी ना किसी फील्ड च पा, क्योंकि इहदे विच सानू कुछ इदां दा टैलेंट लगदा कि ये बच्ची बहुत ही अगे जाएगी। उदों बाद फिर मैं इहनू स्टार्ट कीता, फिर हौली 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 सानू भी लग्गिया कि नहीं कि सानू इहदे टैलेंट नू बाहर कढ़ना चाहीदा। ते उदों बाद अजे 7 साल दी हो गई दी, हाले तक ते करी जा रही है, मतलब मल्टी टैलेंटेड है, सब कुछ कर लेंदी है, हारमोनियम तक प्ले कर लेंदी है। अच्छा, मतलब हर एक चीज कर लेंदी है और बहुत छोटी एज दे। हाँ जी, और इहदे विच एक बहुत ही मतलब हर एक बच्चे च ये चीज़ नहीं होंदी, लेकिन इहदे विच कि ये कदे भी किसी चीज़ नूं भी मना नहीं करदी, इहनूं जो कहो ये वो कर लैंदी आ। चाहे इहनूं अगर असीं रात नूं 10 बजे भी कहें ना कि बेटा तेरा शूट है तू उधर जाना है, ये कदे भी मना नहीं करेगी, कहेगी मम्मा ठीक है। हले तक तो मैम मतलब किस रिगार्डिंग तुसी कह रहे हो कि इधर डांसिंग दे विच एक्टिंग दे विच डांस केड़े प्लेटफॉर्म्स ते असीं इहनू देख चुके हैं? डांसिंग दे विच ते असीं इहनू बॉम्बे लेके गए सर डांस दीवाने विच, ते उदो बाद मतलब जड़े इत्थे लुधियाने होण जे लुधियाने ते बाहर होण उत्थे जांदी है। अच्छा, हर एक कंपटीशन दे विच तुसीं इहनू पार्टिसिपेट जरूर करवांदे? हर एक फिर बहुत सारे एप्रिसिएशन मिलदी होनी है? बहुत ज्यादा, बहुत ही, मतलब मैनू बहुत खुशी होंदी। इवन कि इहदे स्कूल विच वी इहदा नेम फेम बहुत ज़्यादा बन चुकिया होया, उह वी कहिंदे कि कल वी इहदा एक स्कूल च शो सी छोटे उस्ताद दा, ते उहनां नूं अपने बच्चे नूं देख के बहुत खुशी हुई कि साडा बच्चा मतलब इन्ना टैलेंटेड हैगा कि इन्ना कुछ कर लैंदा। अच्छा, अक्सर इदां हुंदा ना कि पेरेंट्स दीआं जिहड़ियां ड्रीम्स अधूरियां रहि जांदियां उह बच्चिआं दे विच पूरा करदे आ। बिल्कुल मैम, ते तुहाडे वी तुहाडे दोनों चों वी किसे दा सीगा ड्रीम डांसिंग दा या एक्टिंग दा या आर्टिस्ट बनण दा? मैनूं शौक सी डांसिंग दा, ਅਤੇ ਕੁਛ ਪ੍ਰੋਬਲਮ ਸੀ, ਨਹੀਂ ਹੋ ਸਕਿਆ, ਲੇਕਿਨ ਮੈਂ ਕਿਹਾ ਸੀ ਕਿ ਨਹੀਂ ਮੈਂ ਮਤਲਬ ਗੁਰਨੂਰ ਨੂੰ ਡਾਂਸਿੰਗ ਵਗੈਰਾ ਇਹ ਚੀਜ਼ਾਂ ਮੈਂ ਸਿਖਾਵਾਂਗੀ। ਪੇਰੈਂਟਸ ਦੀ ਬਹੁਤ ਮਿਹਨਤ ਹੁੰਦੀ ਹੈ ਨਾ? ਬਹੁਤ ਜ਼ਿਆਦਾ ਸਟਰਗਲ ਵੀ ਬਹੁਤ ਰਹੀ ਹੈ ਇਹਦੇ ਪਿੱਛੇ। ਬਹੁਤ ਜ਼ਿਆਦਾ ਸਟਰਗਲ, ਲਾਈਨ ਬਹੁਤ ਸਟਰਗਲ, ਕਹਿਣਾ ਬਹੁਤ ਈਜ਼ੀ ਹੁੰਦਾ ਹੈ ਲੇਕਿਨ ਲਾਈਨ ਬਹੁਤ ਸਟਰਗਲ ਹੈ। ਕਿਹੜੇ ਕਿਹੜੇ ਆਰਟਿਸਟ ਦੇ ਨਾਲ ਕੰਮ ਕਰਵਾਇਆ ਤੁਸੀਂ ਇਹਨੂੰ? ਦਲਜੀਤ ਦੋਸਾਂਝ ਨਾਲ ਕਰ ਚੁੱਕੀ ਹੋਈ ਹੈ, ਨਿੰਜਾ ਨਾਲ ਕਰ ਚੁੱਕੀ ਹੋਈ ਹੈ, ਹਰਦੀਪ ਨਾਲ ਕਰ ਚੁੱਕੀ ਹੋਈ ਹੈ, ਰਣਜੀਤ ਬਾਵਾ ਨਾਲ ਕਰ ਚੁੱਕੀ ਹੋਈ ਹੈ, ਅਫਸਾਨਾ ਨਾਲ ਕਰ ਚੁੱਕੀ ਹੋਈ ਹੈ, ਹੋਰ ਵੀ ਬਹੁਤ ਸਾਰੇ ਹੈ। ਔਰ ਆਡੀਸ਼ਨਸ ਕਿੱਥੇ ਹੁੰਦੀਆਂ ਸੀਗੀਆਂ, ਕਿਵੇਂ ਤੁਹਾਨੂੰ ਪਤਾ ਲੱਗਿਆ? ਆਡੀਸ਼ਨਸ ਮੈਮ ਇਹਦੇ ਜਿਹੜੇ ਵੀ ਮਤਲਬ ਸਕ੍ਰਿਪਟ ਸਾਨੂੰ ਫੋਨ 'ਤੇ ਹੀ ਆ ਜਾਂਦੇ ਸੀ, ਅਤੇ ਸਕ੍ਰਿਪਟ ਦੇ ਜ਼ਰੀਏ ਅਸੀਂ ਇਹਦੀ ਵੀਡੀਓ ਬਣਾਉਂਦੇ ਸਾਂ ਫੋਨ 'ਤੇ, ਅਤੇ ਆਡੀਸ਼ਨ ਫਿਰ ਇਹਦੇ ਜਾਂਦੇ ਸੀ ਅੱਗੇ। ਅੱਛਾ, ਉਸ ਤੋਂ ਬਾਅਦ ਫਿਰ ਸਿਲੈਕਸ਼ਨ ਦਾ ਕਾਲ ਆਉਂਦਾ ਸੀ? ਹਾਂਜੀ। ਔਰ ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਲੈ ਕੇ ਜਾਂਦੇ ਸੀ? ਜੀ ਬਿਲਕੁਲ। ਇੱਦਾਂ ਵੀ ਹੋਇਆ ਕਿ ਰਾਤੋ ਰਾਤ ਕਾਲ ਆਇਆ ਹੋਇਆ ਅਗਲੇ ਦਿਨ ਜਾਣਾ ਹੋਏ? ਬਹੁਤ ਵਾਰੀ ਹੋਇਆ ਮੈਮ, ਬਹੁਤ ਵਾਰੀ ਸਵੇਰੇ, ਮਤਲਬ ਮੈਂ ਇਹਨੂੰ 5 ਵਜੇ ਵੀ ਕਈ ਵਾਰੀ ਮੈਨੂੰ ਜਾਣਾ ਪੈਂਦਾ ਸੀ ਇਹਨੂੰ ਲੈ ਕੇ, ਅਤੇ ਈਵਨ ਕਦੇ ਇਹਨੇ ਵੀ ਨਹੀਂ ਮਨਾ ਕੀਤਾ ਕਿ ਮੈਂ ਨਹੀਂ ਜਾਣਾ ਇਹਨੂੰ, ਚਾਹੇ ਜਿੰਨੇ ਮਰਜ਼ੀ ਮੈਂ ਕਹਿੰਦਾ ਗੁਰਨੂਰ ਬੇਟਾ ਇਤਨੇ ਵਜੇ ਜਾਣਾ, ਕਹਿੰਦੇ ਸੀ ਠੀਕ ਆ ਮੰਮਾ ਮੈਂ ਰੈਡੀ ਹਾਂ ਮੈਂ ਜਾਵਾਂਗੀ। ਕੀ ਡ੍ਰੀਮ ਕੀ ਹੈ ਤੁਹਾਡਾ ਗੁਰਨੂਰ ਨੂੰ ਲੈ ਕੇ, ਕਿਹੜੇ ਪਲੇਟਫਾਰਮ 'ਤੇ ਇਹਨੂੰ ਦੇਖਣਾ ਚਾਹੁੰਦੇ ਹੋ? ਐਕਚੁਲੀ ਮੈਮ ਇਹਦਾ ਤਾਂ ਸ਼ੌਕ ਹੈ ਕਿ ਮੈਂ ਪੁਲਿਸ ਔਫਿਸਰ ਬਣਨਾ ਹੈ। ਅੱਛਾ, ਸ਼ੀ ਵਾਂਟਸ ਟੂ ਬੀ ਅ ਪੁਲਿਸ ਔਫਿਸਰ? ਜੀ। ਅੱਛਾ, ਬਟ ਮੈਂ ਕੁਛ ਨਹੀਂ ਕਹਿ ਸਕਦੀ, ਜੋ ਉੱਪਰ ਵਾਲੇ ਨੂੰ ਮਨਜ਼ੂਰ ਹੋਏਗਾ ਅਤੇ ਉਹ ਇਹ ਬਣ ਕੇ ਰਹੇਗੀ, ਅਤੇ ਲੇਕਿਨ ਮੇਰਾ ਵੀ ਸ਼ੌਕ ਹੈ ਕਿ ਚਲੋ ਅਗਰ ਇਹਦਾ ਸ਼ੌਕ ਹੈ ਕਿ ਪੁਲਿਸ ਔਫਿਸਰ ਬਣਨਾ ਹੈ ਤਾਂ ਬਣ ਜਾਵੇ ਸਾਨੂੰ। ਤੁਸੀਂ ਪੁਲਿਸ ਔਫਿਸਰ ਬਣਨਾ ਹੈ? ਤੁਹਾਨੂੰ ਕੀ ਕਿਉਂ ਲੱਗਦਾ ਹੈ ਪੁਲਿਸ ਔਫਿਸਰ ਕਿਉਂ ਬਣਨਾ ਹੈ? ਕਿਉਂਕਿ ਚਲੋ, ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਆ ਰਹੇ ਗੁਰਨੂਰ ਦੇ, ਕਿੱਥੇ ਕਿੱਥੇ ਦੇਖ ਰਹੇ ਹੋ? ਹਲੇ ਮੈਮ ਇਹਦੀ ਵੈਬ ਸੀਰੀਜ਼ ਆ ਰਹੀ ਹੈ ਇੱਕ, ਹਲੇ ਉਹ ਰਿਲੀਜ਼ ਨਹੀਂ ਹੋਈ ਦੀ, ਇੱਕ ਸੌਂਗ ਆ ਰਿਹਾ ਇਹਦਾ ਅਫਸਾਨਾ ਨਾਲ ਉਹ ਵੀ, ਅਤੇ ਹੋਰ ਵੀ ਅੱਗੇ ਬਹੁਤ ਸਾਰੇ ਚੱਲਦੇ ਪਏ ਹਨ। ਤੁਹਾਡੀ ਬੇਟੀ ਇਹਨੇ ਸਟੰਟਸ ਕਰਦੀ ਹੈ ਨਾ, ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਕਦੀ ਰੋਕਿਆ ਨਹੀਂ ਕਿ ਨਾ ਕਰੀਏ ਮੈਂ ਡਾਂਸ ਫੋਰਮ ਕਰਾਉਣਾ ਨਹੀਂ? ਨਹੀਂ, ਸਾਨੂੰ ਡਰ ਨਹੀਂ, ਮੈਨੂੰ ਡਰ ਨਹੀਂ ਲੱਗਦਾ। ਪ੍ਰੈਕਟਿਸ ਬਹੁਤ ਚਾਹੀਦੀ ਹੁੰਦੀ ਹੈ। ਬਿਲਕੁਲ।
और माता पिता का जिगरा बहुत चाहिए होंगे आप छोटे बच्चे कितने भी देख लिए तो असं घबरा जाते हैं बट थोड़ी बेटी थोड़े अखा सामने स्टंट्स कर दी और भी छोटी उम्र च बिल्कुल और कि चीज़ों कराना चाहते हो थोड़े कोई सुपने के जुड़े हो सुपने तो बहुत सारे मैम हर एक पेरेंट्स के सुपने तो होंगे ही हैं मेरा सपना यही है कि चलो ये अगे बढ़ जाए मेरे लिए सब तो वड्डी चीज़ है बेस्ट कॉम्प्लीमेंट केड़ा मिलिया गुरनूर नु आज तक बेस्ट कॉम्प्लीमेंट कॉम्प्लीमेंट्स तो मिलते ही रहते हैं हर एक कोलो ही बेस्ट तो सब सब कोलो ही कॉम्प्लीमेंट्स मिलते हैं सब तो अच्छा केड़ा रहे तो अच्छा अच्छा थोड़ी बेटी ने थानू कित्ते कित्ते घुमाता बहुत जगह जड़ी मैं आज तक सोचे भी नहीं सी अच्छा बॉम्बे भी ले गई है ना थानू बिल्कुल बेटी खाते जाए चलो उम्मीद है ऐदे खाते री मैम सानू मतलब मेरे नाम ते जे इना दे नाम ते सानू कोई भी नहीं जानदा एदे नाम तो सानू सारे इत्थे जानन थाडे गुरनूर दे पेरेंट्स जाए हां जी ए गुरनूर दे पेरेंट्स सन ओ गुरनूर है जड़े ओ टीवी ते आंदे है ते सानू बहुत प्राउड फील हुंदा इस चीज तो और बहुत छोटी उम्र है हाले ता बहुत अगे जाना है चलो उम्मीद करते हैं इदा ही वधिया सफर रहे और उच्चिया बुलंदियां छोए गुरनूर सो थैंक यू गुरनूर सारे नु बाय कह दो को मैं फिर मिलांगी कैन मीट यू अगेन मैं फिर मिलांगी हाँ हुन देखो किन्ने जोश नाल बोल रही है जो बाय कह दो चलो ठीक है ओके सी यू सून ठीक है थैंक यू सो मच मैम डेली पोस्ट पंजाबी से जुड़ने की बहुत बहुत धन्यवाद सो अच्छी थोड़ी मुलाकात करें लुधियाना की रहने वाली गुरनूर है तुम्हें इनू बहुत वायरल देखा होएगा टीवी शोज़ से और खास करके जिन्हें भी लुधियाना के डांस कॉम्पीटिशन होंगे ने बहुत बेहतरीन परफॉर्म करती और अपनी कला लगातार निखार रही है तो तुम भी अजिहा टैलेंट थोड़े आले दुआले हुए तो उन्होंने जरूर प्रमोट करो और इस तीह की इंटरव्यू भी वो शेयर करो ताकि इसकी भी हौसला अफसाई जरूर हो सके सो इसी रिपोर्ट कैमरा परसन हैप्पी के नाल जसनूर तवन डेली पोस्ट पंजाबी।